ਮੇਰਾ ਨਾ ਯਾਰ ਦੋਸਤ ਬਹੁਤ ਪਰੇਸ਼ਾਨ ਆ ਤੇ ਪੱਥਰੀ ਹੋਈ ਪਈ ਆ। ਇਲਾਜ ਨਹੀਂ ਦੱਸੋ ਯਾਰ, ਤੁਹਾਨੂੰ ਪਤਾ ਹੋਵੇ ਦੇਸੀ ਨੁਸਖਾ। ਭਾਜੀ ਉਹਨੂੰ ਨਾ ਬੀਅਰ ਪਿਲਾਓ। ਤੇ ਮੇਰੇ ਨਾਲ ਦਾਦਾ ਜੀ ਹੈਗੇ ਆ ਤੇ ਉਹਨਾਂ ਦੇ ਵੀ ਨਾ ਥੋੜਾ ਜਿਹਾ ਖਾਂਸੀ ਰੇਸ਼ਾ ਵਗੈਰਾ ਰਹਿੰਦਾ ਹੀ ਆ। ਭਾਜੀ ਉਹਨਾਂ ਨੂੰ ਓਲਡ ਮੌਂਕ ਪਿਲਾਓ। ਤੇ ਮੇਰੇ ਜੀਜਾ ਜੀ ਹੈਗੇ ਆ, ਉਹਨਾਂ ਨੂੰ ਨਾ ਖਾਂਸੀ ਬੁਖਾਰ ਕਾਫੀ ਮਿਲਦਾ ਹੈ ਕੁਛ। ਭਾਜੀ ਉਹਨਾਂ ਨੂੰ ਵਿਸਕੀ ਪਿਲਾਓ। ਭਾਈ ਤੁਹਾਡੀ ਕੋਈ ਦਵਾਈ ਦੂਈ ਦਾ ਨਾਮ ਹੈਗਾ ਇੱਥੇ ਕੁਛ ਕਿ ਨਹੀਂ? ਕੋਈ ਤੁਸੀਂ ਕੈਮਰੇ ਦਾ ਸੋਚਿਆ ਹੋਵੇ ਕੁਛ?